ਸਾਨੂੰ ਕੁਝ ਵੀ ਸਮਝਦਾ ਨਹੀਂ ਤੂੰ ਐਡਾ ਕਿਹੜਾ ਸ਼ਾਹਰੁਖ ਖਾਨ ਆ ਸਾਨੂੰ ਕੁਝ ਵੀ ਸਮਝਦਾ ਨਹੀਂ ਤੂੰ ਐਡਾ ਕਿਹੜਾ ਸ਼ਾਹਰੁਖ ਖਾਨ ਆ ਤੂੰ ਐਡਾ ਕਿਹੜਾ ਸ਼ਾਹਰੁਖ ਖਾਨ ਆ ਉਦੋਂ ਸੋਚਿਆ ਸੀਗਾ ਦੈਟ ਆਪਾਂ ਇਕੱਠੇ ਪਹਿਲੀ ਫਿਲਮ ਇਕੱਠੀ ਲੈ ਕੇ ਆਵਾਂਗੇ ਸੋਚਾ ਨਹੀਂ ਥਾ ਮਤਲਬ ਪ੍ਰੇ ਕੀਆ ਥਾ ਲਿਟਰਲੀ ਹਮਨੇ ਉੱਪਰ ਵਾਲੇ ਸੇ ਹਾਂ ਮਤਲਬ ਇਦਾਂ ਹੁੰਦਾ ਕਿ ਜਦੋਂ ਆਪਾਂ ਕੁਝ ਸੁਣਦੇ ਆ ਵੀ ਦਿਮਾਗ 'ਚ ਕੁਛ ਰਾਏ ਨਹੀਂ ਹੁੰਦੀ ਹੁੰਦਾ ਕਿ ਡਨ ਫਾਈਨਲ ਆ ਹਨਾ ਤੇ ਇਹ ਕਰਨ ਵਾਲਾ ਰੱਬ ਹੁੰਦਾ ਮੈਨੂੰ ਲੱਗਦਾ ਵੀ ਰਾਈਟ ਸਕ੍ਰਿਪਟ ਹਨਾ ਰਾਈਟ ਟਾਈਮ ਉਹ ਰੱਬ ਨੇ ਕੀਤਾ ਪਤਾ ਨਹੀਂ ਸੀ ਕਿ ਪਹਿਲਾਂ ਇਹ ਆਉਣੀ ਹੈ ਉਹ ਰੱਬ ਨੇ ਲਿਖਿਆ ਸੀ ਕਿ ਹਾਂ ਤੁਹਾਡੇ ਲਈ ਇਹੀ ਸਹੀ ਹੈ ਹਮ ਨਾਹਨ ਮੈਂ ਪੜਾ ਕਰਤੇ ਥੇ ਆਰਮੀ ਸਕੂਲ ਮੈਂ ਤੋ ਹਮਾਰੇ ਜੋ ਲੈਂਡਲੋਰਡ ਥੇ ਉਨਕਾ ਬੇਟਾ ਨਾ ਉਸਕੋ ਮੈਨੇ ਕਹਾ ਮੇਰੇ ਕੋ ਸਾਈਕਲ ਸਿਖਾ ਲੈਣਾ ਸੋ ਸਮਵੇਅਰ ਹੀ ਹੈਡ ਅ ਲਿਟਲ ਕ੍ਰਸ਼ ਔਨ ਮੀ ਹੀ ਇਜ਼ ਲਾਈਕ ਹਾਂ ਮੈਂ ਸਿਖਾਉਂਗਾ ਇਹ ਬੜਾ ਐਨਥੂਜ਼ੀਆਸਟਿਕ ਹਾਂ ਹਾਂ ਸਿਖਾਤੇ ਚਲੋ ਰੁਬੀਨਾ ਚਲੋ ਹਮ ਨਾ ਚੌੜਾ ਮੈਦਾਨ ਚਲਤੇ ਹੈ ਵਹਾਂ ਸਿਖਾਏਂਗੇ ਮੈਨੇ ਕਹਾ ਅੱਛਾ ਚਲੋ ਚਲੇਂਗੇ ਤੋ ਮੈਂ ਐਸਾ ਸਾਈਕਲ ਪੇ ਬੈਠੀ ਮੈਨੇ ਬੋਲਾ ਤੁਮਨੇ ਪਕੜਾ ਹੋਇਆ ਨਾ ਸਾਈਕਲ ਕਹਿਤਾ ਹਾਂ ਹਾਂ ਪਕੜਾ ਹੋਇਆ ਚਲੋ ਚਲਾ ਫਿਰ ਐਸੇ ਪਿੱਛੇ ਮੁੜ ਕੇ ਦੇਖਾ ਉਹ ਉਧਰ ਸਾਈਡ ਮੈਂ ਖੜਾ ਹੈ ਔਰ ਮੈਂ ਜੋ ਧੜਾਮ ਕਰਕੇ ਗਿਰੀ ਸਾਈਕਲ ਮੇਰੇ ਪੈਰ ਪੇ ਗਿਰੀ ਮੇਰਾ ਪੈਰ ਸਪਰੇਨ ਔਰ ਮੈਂ ਐਸੇ ਨੈਕਸਟ ਡੇ ਸਕੂਲ ਲੰਗੜਾ ਕੇ ਚੱਲ ਰਹੀ वो दिन था और आज का दिन है मैंने बोला साइकिल तो मैं सीखूंगी नहीं आई स्वेर मैंने कहा इतना दुख और इतना दर्द होता है इससे अच्छा अपन अपन अपने दो 11 नंबर के पास से दूर नहीं गाड़ी भी नहीं सीखी है इन मामलों मैं बहुत यूजलेस हूं इन मामलों में साडा शूट सी ना स्कूटी पे आना सी इन्हें खेतना जी वाड़ती स्कूटी अरे स्कूटी नहीं ना चले वो कह रही है टाइम स्कूटी मैं कहा ले भाई आज गए प्रॉपर ने रेस दी नहीं छड़ी नहीं पर मैं बचा लेता पर मैं बचा लिया अपना 100% दे दिया अपना खून पसीना यहाँ तक के अपनी बेटियों का साथ भी दे दिया है बस अब ऊपर वाले की मेहर हो और ऑडियंस का प्यार हो हम देखना चाहते हैं कि हमने कितनी मेहनत की है उस मेहनत को क्या आगाज और रंग देते हैं वो हमारी ऑडियंस देगी दैट्स हो जिवें रहिंदा परछावां थोड़े नाल उवें नाल चलिया करूं हो जिवें रहिंदा परछावां थोड़े नाल उवें नाल चलिया करूं जी सो सारे जने थिएटर्स जायो 5 तारीख नूं चल पा चलिए आ रही है सारे ने कहता तुसीं वेख्यो अपनी फैमिलीज नाल जायो बच्चे नाल जे कोई तुहाडा दोस्त भी मिलदा कोई मूवी मिलदा उहनूं भी लै जायो नाल ਸਤਿ ਸ਼੍ਰੀ ਅਕਾਲ ਜੀ ਮੈਂ ਹਾਂ ਗਾਇਨ ਦੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਦੇਸੀ ਚੈਨਲ ਤੇ ਇੱਧਰੋਂ ਵੀ ਭੱਜ ਚੱਲੀ ਤੇ ਉੱਧਰੋਂ ਵੀ ਭੱਜ ਚੱਲੀਏ ਪਰ ਭੱਜ ਕੇ ਚੱਲ ਕੇ ਜਾਣਾ ਕਿੱਥੇ ਆ ਆਓ ਜਾਣਦੇ ਹਾਂ ਚੱਲ ਭੱਜ ਚੱਲੀਏ ਦੀ ਸਟਾਰ ਕਾਸਟ ਤੋਂ ਸਤਿ ਸ਼੍ਰੀ ਅਕਾਲ ਰੁਬੀਨਾ ਸਤਿ ਸ਼੍ਰੀ ਅਕਾਲ ਕੀ ਹਾਲ ਚਾਲ ਨੇ ਸਾਰਿਆਂ ਦੇ ਬਹੁਤ ਵਧੀਆ ਰੁਬੀਨਾ ਮੈਂ ਸਭ ਤੋਂ ਪਹਿਲਾਂ ਨਾ ਆਈ ਵਾਸ ਆਬਜ਼ਰਵਿੰਗ ਯੂ ਲਾਈਕ ਕਿ ਇਨੀ એનર્ਜੀ ਆਂਦੀ ਕਿੱਥੋਂ ਹੈ ਖਾ ਕੇ ਗੁੱਡ ਅੱਭੀ ਇਤਨਾ ਭਰ ਕੇ ਪਲੇਟ ਸੋਇਆ ਚਾਪ ਖਾਇਆ ਔਰ ਬਿਰਿਆਨੀ ਖਾਈ ਉਸ ਦਾ आप पूछिए मत मतलब एनर्जी स्टोर हाउस है मेरा हाँ और मुझे लगता है कि उन्हें बहुत सारे गिफ्ट्स भी मिले ने सरप्राइजेस भी दिते गए ने मिले भी ने और न्यू मॉम इज लाइक गेटिंग सो मच अटेंशन एंड सरप्राइजेस तो एक कितना दी फीलिंग होती है बहुत ही खूबसूरत फीलिंग होती है बहुत चैलेंजेस से भरी हुई है बहुत ज़्यादा डिफिकल्टीज है स्ट्रगल्स हैं पर रिवॉर्डिंग बहुत ज़्यादा है अभी मैं यही सोच रही हूँ मेरी बेटियाँ क्या कर रही है खाना खाए कि नहीं है अच्छा अब ये पता है कि यू नो मम्मी के साथ है अभिनव के साथ है तो एवरीथिंग इज बीइंग टेकन केयर बट वो कहीं ना कहीं चिंता रह जाती है एंड इट्स लाइक हो जाएगा रुबीना एक ना हम जब पढ़ते हैं या जब बच्चे होते हैं ना तो हमारे मम्मी एक बात जरूर बोलते हैं जब खुद माँ बनोगी ना तब पता चलेगा सो अब ये चीज जो बहुत अच्छे से पता चल रही है मतलब ऐसे कूट कूट के पता चल रही है कि भैया कल परसों कोट भी पाया हुआ सी ना एक दादा है ना तो अपनी मम्मी कहती सी है ना अब समझ में आ रहा है जब खुद के बच्चे हो गए कि मेरी माँ क्या समझाना चाहती थी बिल्कुल सही है एंड हैट्स ऑफ टू ऑल द मदर्स मतलब जो काम कर रहे हैं और जो घर पर अपने बच्चों को संभाल भी रहे हैं ये एक ऐसा मैं क्या कहूँ थैंकलेस जॉब है ना कि आप अपना सब कुछ दे देते हैं पर माँ को एक्नॉलेजमेंट जितना वो काम करती है ना उतना मिलता नहीं है तो इसलिए मैं अपनी जर्नी के थ्रू इतना ही बताऊंगी बीइंग अ मदर इज द मोस्ट डिफिकल्ट येट द मोस्ट मतलब पावरफुल जॉब एंड प्लीज रिस्पेक्ट एंड अप्रिशिएट योर मदर प्लीज बिल्कुल बिना क्रेडिट के बिना एक्सपेक्टेशन के वो हमारे लिए हर टाइम खड़े रहते हैं अरे क्या सैक्रिफाइसेस करते हैं यार दैट्स द बेस्ट पार्ट मैं लगता है एक फीमेल लाइक मदरहुड जेड़ा ना बहुत इंपॉर्टेंट और बहुत खूबसूरत मोमेंट एब्सोल्युटली ते अलीशा फाइनली एंट्री हो रही है फिल्मों के विच और एक ड्रीम जेड़ा पा ना हर कुड़ी एक
ਡਿਜ਼ਾਇਰਸ ਹੁੰਦੀਆਂ ਨੇ ਜਾਂ ਡ੍ਰੀਮਸ ਹੁੰਦੇ ਨੇ ਫਾਈਨਲੀ ਪੂਰਾ ਹੋ ਰਿਹਾ ਹਾਊ ਇਜ਼ ਦ ਜੋਸ਼ ਐਂਡ ਐਕਸਾਈਟਮੈਂਟ ਬਹੁਤ ਐਕਸਾਈਟਮੈਂਟ ਹੈਗਾ ਬਹੁਤ ਜੋਸ਼ ਹੈਗਾ ਆਈ ਐਮ ਜਸਟ ਸੋ ਐਕਸਾਈਟਡ ਟੂ ਫਾਈਨਲੀ ਵਾਚ ਦ ਮੂਵੀ ਮੈਂ ਵੀ ਚਾਹੁੰਦੀ ਹਾਂ ਸਾਰੇ ਮੂਵੀ ਵੇਖੇ ਅਤੇ ਹੱਸੀ ਆਏ ਸਾਰੇ ਪਿਆਰ ਕਰੇ ਸਾਡੇ ਕੈਰੈਕਟਰਸ ਨੂੰ ਪ੍ਰਭ ਮੈਂਡੀ ਅਤੇ ਸ਼ਿੰਦਾ ਅਤੇ ਉਹਦੀ ਬਸ ਐਕਸਾਈਟਮੈਂਟ ਹੈਗੀ ਹੈ ਮੈਨੂੰ ਬਸ ਬਿਲਕੁਲ ਔਰ ਸ਼ਿੰਦਾ ਜੀ ਕਿੱਦਾਂ ਚੱਲ ਰਹੀਆਂ ਪ੍ਰਮੋਸ਼ਨਸ ਬਹੁਤ ਵਧੀਆ ਜੇ ਸਟਾਰਟ ਹੋਈਆਂ ਨੇ ਅਤੇ ਬਹੁਤ ਖੁਸ਼ੀ ਹੈ ਬਹੁਤ ਹੱਸ ਖੇਡ ਕੇ ਟਾਈਮ ਲੰਘ ਰਿਹਾ ਅਤੇ ਵਧੀਆ ਲੱਗ ਰਿਹਾ ਜਿੱਦਾਂ ਜਦੋਂ ਗਾਣਾ ਕੀਤਾ ਸੀ ਸ਼ਾਹਰੁਖ ਖਾਨ ਉਦੋਂ ਸੋਚਿਆ ਸੀ ਦੈਟ ਆਪਾਂ ਇਕੱਠੇ ਪਹਿਲੀ ਫਿਲਮ ਇਕੱਠੀ ਲੈ ਕੇ ਆਵਾਂਗੇ ਸੋਚਾ ਨਹੀਂ ਥਾ ਮਤਲਬ ਪ੍ਰੇ ਕੀਆ ਥਾ ਲਿਟਰਲੀ ਹਮਨੇ ਉਪਰ ਵਾਲੇ ਸੇ ਹਾਂ ਕਿ ਹਮ ਸਾਥ ਮੇਂ ਕੁਛ ਐਸਾ ਕਰੇਂਗੇ ਕਿ ਅਭੀ ਕੁਛ ਸਰਕਮਸਟਾਂਸਸ ਇਦਾਂ ਦੇ ਹੋਏ ਸੀ ਕਿ ਅਸੀਂ ਫਾਈਨਲ ਕੀਤਾ ਸੀ ਕੋਈ ਨਹੀਂ ਰੱਬ ਕੁਛ ਨਾ ਕੁਛ ਵਧੀਆ ਕਰੂਗਾ ਤਾਂ ਉਹ ਐਟ ਲਾਸਟ ਇੱਥੇ ਆ ਜਦੋਂ ਉਹ ਗਾਣਾ ਆਇਆ ਸੀ ਨਾ ਸਾਨੂੰ ਇਦਾਂ ਇੱਕ ਜਿਹੜਾ ਪੇਅਰ ਅਪ ਸੀਗਾ ਤੁਹਾਡੇ ਦੋਨਾਂ ਦਾ ਉਹ ਬਹੁਤ ਫਰੈਸ਼ ਲੱਗਿਆ ਸੀਗਾ ਔਰ ਅਸੀਂ ਵੀ ਐਕਸਾਈਟਿਡ ਸੀਗੇ ਕਿ ਜਦੋਂ ਇਹ ਸਮਝ ਆਇਆ ਸਾਨੂੰ ਇਹ ਪੋਸਟਰ ਆਇਆ ਕਿ ਦੈਟ ਰੁਬੀਨਾ ਔਰ ਇੰਦਰ ਸਾਹਮਣੇ ਆ ਰਹੇ ਨੇ ਫਿਲਮ ਲੈ ਕੇ ਆ ਰਹੇ ਨੇ ਅਸੀਂ ਕਿ ਯੈਸ ਕੁਛ ਨਿਊ ਫੇਸਿਸ ਪੰਜਾਬੀ ਇੰਡਸਟਰੀ ਦੇ ਵਿੱਚ ਆਉਂਦੇ ਨੇ ਜਦੋਂ ਉਹ ਬਹੁਤ ਜਿਹੜੇ ਹੈਗੇ ਸਾਰਿਆਂ ਲਈ ਖੂਬਸੂਰਤ ਹੁੰਦੇ ਨੇ ਐਂਡ ਮੈਨੂੰ ਲੱਗਦਾ ਇਹ ਫਿਲਮ ਰੁਬੀਨਾ ਲਈ ਹੋਰ ਜ਼ਿਆਦਾ ਖਾਸ ਹੈ ਕਿਉਂਕਿ ਇਸ ਫਿਲਮ ਦੇ ਵਿੱਚ ਇਕੱਲੀ ਰੁਬੀਨਾ ਨੇ ਨਹੀਂ ਕੰਮ ਕੀਤਾ ਜੀਵਾ ਦੇ ਇਦਾਂ ਨਹੀਂ ਪੂਰਾ ਯੋਗਦਾਨ ਹੈ ਮਤਲਬ ਇਸ ਫਿਲਮ ਮੈਂ ਐਕਚੁਅਲੀ ਮੈਨੇ ਇਹ ਐਕਚੁਅਲੀ ਇਸ ਤਰੀਕੇ ਸੇ ਸੋਚਾ ਨਹੀਂ ਥਾ ਬਟ ਹਾਂ ਮੈਂ ਆਲਮੋਸਟ 4 ਮੰਥ ਪ੍ਰੈਗਨੈਂਟ ਥੀ ਔਰ ਜੀਵਾ ਔਰ ਇਧਾ ਕੇ ਸਾਥ ਪੂਰੀ ਫਿਲਮ ਉਹਨੇ ਵੀ ਦੇਖੀ ਹੈ ਪੂਰੀ ਜਰਨੀ ਵੀ ਦੇਖੀ ਹੈ ਔਰ ਅਬ ਉਹ ਪੂਰਾ ਫੁੱਲ ਸਪੋਰਟ ਔਰ ਯੂ ਨੋ ਵਿਦ ਦੇਅਰ ਫੁੱਲ ਕੋਆਪਰੇਸ਼ਨ ਇਟਸ ਲਾਈਕ ਕਿ ਅਗਰ ਉਹ ਕੋਆਪਰੇਟ ਨਹੀਂ ਕਰਤੇ ਨਾ ਤਾਂ ਸ਼ਾਇਦ ਮੈਂ ਇਧਰ ਬੈਠ ਕਰ ਇਹ ਇਤਨੇ ਇਤਮਿਨਾਨ ਸੇ ਇੰਟਰਵਿਊ ਨਹੀਂ ਦੇ ਰਹੀ ਯੈਸ ਦੇ ਵਰ ਇਨ ਐਵਰੀ ਸੀਨ ਔਰ ਡਾਂਸ ਵੀ ਕਰ ਰਹੇ ਹੋ ਡਾਂਸ ਵੀ ਕਰ ਰਹੇ ਹੋ ਮੈਂ ਰੀਟੇਕ ਵੀ ਦੇਖਿਆ ਰੀਟੇਕ ਵੀ ਦੇਖਿਆ ਪਰ ਉਹਨਾਂ ਨੇ ਜਦੋਂ ਡਾਂਸ ਕੀਤਾ ਉਹਨਾਂ ਨੇ ਕਹਿੰਦਾ ਮੰਮੀ ਕੀ ਕਰ ਰਹੀ ਹੈ ਮੰਮੀ ਹੁਣ ਵੀ ਟਿਕਾਈ ਆ ਰਹੀ ਸੋ ਲਾਈਕ ਉਸ ਇਹ ਜਿਹੜੇ ਮੂਮੈਂਟਸ ਹੁੰਦੇ ਨੇ ਬਹੁਤ ਖਾਸ ਹੋ ਜਾਂਦੀਆਂ ਨਾ ਇੱਕ ਫੀਮੇਲ ਲਈ ਸੋ ਉਸ ਟਾਈਮ ਦੇ ਉੱਪਰ ਕਿਹੜੀਆਂ ਸੀਗੀਆਂ ਚੀਜ਼ਾਂ ਸੀਗੀਆਂ ਦੈਟ ਮੇਰਾ ਇੱਕ ਜਿਹੜਾ ਡ੍ਰੀਮ ਸੀ ਪੰਜਾਬੀ ਫਿਲਮਸ ਦੇ ਵਿੱਚ ਆਉਂਦਾ ਉਹ ਵੀ ਕਾਮਯਾਬ ਹੋ ਰਿਹਾ ਹੈ ਮੇਰੀਆਂ ਲਕਸ਼ਮੀਆਂ ਵੀ ਉਦੋਂ ਤਾਂ ਪਤਾ ਨਹੀਂ ਸੀਗਾ ਹੈ ਨਾ ਕਿ ਬੇਬੀ ਦਾ ਜੈਂਡਰ ਕੀ ਹੈ ਬਟ ਮੇਰੇ ਬੱਚੇ ਵੀ ਆ ਰਹੇ ਨੇ ਔਰ ਜਿੱਦਾਂ ਦੀ ਇੱਕ ਲਾਈਫ ਹਰ ਇੱਕ ਇਨਸਾਨ ਚਾਹੁੰਦਾ ਉਹ ਸਾਰੀ ਸਕਸੈਸਫੁਲ ਹੋ ਰਹੀ ਹੈ ਉਸ ਟਾਈਮ ਦੇ ਉੱਪਰ ਕੀ ਮੂਮੈਂਟ ਸੀ ਔਰ ਕਿੱਦਾਂ ਪ੍ਰੀਕੋਸ਼ਨਸ ਲਿੱਤੀਆਂ ਜਾ ਰਹੀਆਂ ਸੀਗੀਆਂ ਘਰਦਿਆਂ ਵੱਲੋਂ ਕੀ ਕੀਤਾ ਜਾ ਰਿਹਾ ਸੀ ਕਿ ਕਿਆ ਕਰਨਾ ਕਿਆ ਨਹੀਂ ਕਰਨਾ ਸਾਰੇ ਘਰ ਵਾਲੇ ਨਾ ਐਸੇ ਬਿਲਕੁਲ ਐਸੇ ਰਹਿੰਦੇ ਤੇ ਮੰਮੀ ਕਿਆ ਬੋਲਤੇ ਮੇਰੇ ਸਾਥ ਸ਼ੂਟ ਪਰ ਉਹ ਰਹਿਤੀ ਥੀ ਮੇਰੀ ਬਹਿਨ ਆਈ ਵੀ ਥੀ ਔਰ ਅਭਿਨਵ ਬੈਕ ਐਂਡ ਫੋਰਥ ਕਰਤੇ ਥੇ ਤੋ ਸਭ ਐਸੇ ਹੋਤੇ ਥੇ ਆਈ ਯੂ ਫਾਈਨ ਅੱਛਾ ਹੋ ਗਿਆ ਪਲੀਜ਼ ਡਾਕਟਰ ਸ਼ੁਡ ਬੀ ਔਨ ਕਾਲ ਆਪ ਠੀਕ ਹੋ ਨਾ ਕਿਉਂਕਿ ਮੈਨੇ ਸੈੱਟ ਪੇ ਕਿਸੀ ਕੋ ਬਤਾਇਆ ਨਹੀਂ ਥਾ ਔਰ ਪਰਿਵਾਰ ਵਾਲੇ ਜੋ ਥੇ ਨਾ ਵੋ ਇਕਦਮ ਸਤਰਕ ਥੇ ਕਿ ਕੁਛ ਹੋ ਨਾ ਜਾਏ ਕੁਛ ਯੇ ਨਾ ਬਟ ਸਭ ਕੀ ਵੋ ਕਹਿਤੇ ਨਾ ਸਭ ਕੀ ਦੁਆਏ ਸਾਥ ਮੇਂ ਥੀ ਔਰ ਉੱਪਰ ਸੇ ਮੇਰੀ ਖੁਦ ਮਿਹਨਤ ਔਰ ਲਗਨ ਮੁਝੇ ਇਤਨੀ ਵੋ ਕਹਿਤੇ ਨਾ ਫਰੀ ਆਫ ਮਾਇੰਡ ਮੁਝੇ ਆਪਣਾ 100% ਇਸ ਫਿਲਮ ਕੋ ਦੇਣਾ ਥਾ ਇਸ ਲਈ ਮੈਂ ਬਾਕੀ ਸਭ ਚੀਜ਼ੋਂ ਕੀ ਚਿੰਤਾ ਕਰਤੀ ਨਹੀਂ ਥੀ ਔਰ ਐਕਚੁਅਲੀ ਉੱਪਰ ਵਾਲੇ ਨੇ ਵੋ ਰਿਵਾਰਡ ਦੇ ਹੀ ਦਿਆ ਹਰ ਚੀਜ਼ ਮੈਂ ਕੁਛ ਨਾ ਕੁਛ ਉਤਾਰ ਚੜ੍ਹਾਅ ਡੈਫੀਨੇਟਲੀ ਆਇਆ ਥਾ ਹੈਲਥ ਵਾਈਜ਼ ਆਈ ਵਾਜ਼ਨ ਫੀਲਿੰਗ ਦੈਟ ਗ੍ਰੇਟ ਬਟ ਕਰਤੇ ਕਰਾਤੇ ਯਹਾਂ ਤੱਕ ਹਮ ਪਹੁੰਚ ਗਏ ਔਰ ਮੈਨੇ ਜ਼ਰਾ ਵੀ ਮਤਲਬ ਪੂਰੀ ਕੋਸ਼ਿਸ਼ ਕੀਤੀ ਕਿ ਜ਼ਰਾ ਵੀ ਵੋ ਥਕਾਵਟ ਵੋ ਨਾਟ ਬੀਂਗ ਇਨ ਦ ਗ੍ਰੇਟ ਸੈਲਫ ਔਰ ਜੋ ਜੂਝਣਾ ਹੋਤਾ ਹੈ ਵੈਨ ਯੂ ਆਰ ਪ੍ਰੈਗਨੈਂਟ ਬਿਕੋਜ਼ ਆਪਕੇ ਹਾਰਮੋਨਸ ਉੱਪਰ ਨੀਚੇ ਹੋਤੇ ਹੈ ਮੈਨੇ ਬਿਲਕੁਲ ਵੀ ਨਹੀਂ ਮਤਲਬ ਪੂਰੀ ਕੋਸ਼ਿਸ਼ ਸੀ ਕਿ ਉਹ ਬਿਲਕੁਲ ਵੀ ਚਿਹਰੇ ਪਰ ਨਾ ਆਏ ਅੱਛਾ ਕਿਸੇ ਨੂੰ ਵੀ ਸੈੱਟ ਦੇ ਉੱਪਰ ਨਹੀਂ ਪਤਾ ਸੀਗਾ ਕਿ ਓਕੇ ਤੇ ਮਤਲਬ ਇਹ ਬਹੁਤ ਮਤਲਬ ਮੈਨੂੰ ਲੱਗਦਾ ਇਤਨੀ ਅੱਛੀ ਜੌਬ ਕਰੀ ਇਟ ਬਟ ਇੰਦਰ ਬਹੁਤ ਹੈ ਨਾ ਅਮੇਜ਼ਿੰਗ ਜੌਬ ਹੈ ਨਾ ਤੁਸੀਂ ਜਦੋਂ ਕਿਸੇ ਐਸੀ ਕੋ ਐਕਟਰਸ ਨਾਲ ਕੰਮ ਕਰਦੇ ਹੋ ਮੈਨੂੰ ਵੀ ਇਵਨ ਹੁਣ ਤੁਸੀਂ ਰੀਲ ਪਾਈ ਪ੍ਰੋਪਰ ਹੁਣੇ ਜਸਟ ਵਿਦ ਇਨ ਦਿਸ ਵੀਕ ਮੈਨੂੰ ਉਦੋਂ ਪਤਾ ਲੱਗਾ ਮੈਨੂੰ ਪਹਿਲਾਂ ਪਤਾ ਨਹੀਂ ਸੀ ਅੱਛਾ ਮੇਕਰਸ ਨੂੰ ਵੀ ਨਹੀਂ ਪਤਾ ਸੀ ਕਿਸੇ ਕੋ ਪਤਾ ਨਹੀਂ ਥਾ ਕਿਆ ਬਾਤ ਕਿਸੇ ਕੋ ਪਤਾ ਨਹੀਂ ਥਾ ਮੇਰੇ ਘਰ ਵਾਲੋ ਨੇ ਸਪੈਸ਼ਲੀ ਮੇਰੀ ਦਾਦੀ ਨੇ ਕਿਹਾ ਥਾ ਕਿ ਬੇਟਾ 6-7 ਮਹੀਨੇ ਸੇ ਪਹਿਲੇ ਹਮਾਰੀ ਟ੍ਰੈਡੀਸ਼ਨਲੀ ਨਹੀਂ ਹਾਂਜੀ ਨਹੀਂ ਬਤਾਤੇ ਹੈ ਔਰ ਹਮ ਬੜੇ ਬਜ਼ੁਰਗੋਂ ਕੀ ਬਾਤ ਬਹੁਤ ਉਹ ਬੋਲਤੇ ਨਾ ਦਿਲ ਸੇ ਉਸੇ ਫੋਲੋ ਕਰਤੇ ਹੈ ਤੋ ਹਮਨੇ ਕਿਸੀ ਕੋ ਬਤਾਇਆ ਨਹੀਂ ਔਰ ਆਜ ਕੀ ਡੇਟ ਮੈਂ ਹਮਾਰੇ ਮਤਲਬ ਕਾਮ ਕੇ ਐਵੇਨਿਊਜ਼ ਇਤਨੇ ਮਾਇੰਡ ਸੈੱਟ ਇਤਨਾ ਯੂ ਨੋ ਬਰੋਡ ਹੋ ਗਿਆ ਹੈ ਕਿ ਇਨ ਸਭ ਚੀਜ਼ੋਂ ਕੇ ਲੀਏ ਨਾ ਜ਼ਰੂਰੀ ਨਹੀਂ ਹੈ ਕਿ ਆਪਕੋ ਐਸੇ ਡਰ ਕੇ ਪਤਾ ਨਹੀਂ ਕਿਆ ਸਹਿਨ ਕੇ ਕਿਆ ਅਰੇ ਕਰੇ ਨਹੀਂ ਕਰੇ ਕਿਆ ਹੋਗਾ ਕੈਸੇ ਹੋਗਾ ਆਈ ਡੋਂਟ ਥਿੰਕ ਸੋ ਇਨ ਸਭ ਚੀਜ਼ੋਂ ਸੇ ਕੋਈ ਫਰਕ ਪੜਤਾ ਹੈ ਆਪ ਅੱਛੇ ਸਵਸਥ ਹੈ ਆਪ ਅੱਛੇ ਸੇ ਆਪਣੇ ਕਾਮ ਪਰ ਫੋਕਸ ਕਰ ਰਹੇ ਹੈ ਯੇ ਜੋ ਚੀਜ਼ ਹੈ ਲਾਈਕ ਐਨ ਐਵੋਲਿਊਸ਼ਨ ਟੂ ਯੋਰ ਲਾਈਫ ਇਟ ਹੈਪਨਸ ਲਾਈਕ
लाइक इट्स अ वेरी ब्यूटीफुल जर्नी और एग्जाम्पल भी है सीरियसली अरे जद भी रुबीना दलिक दे फिल्मी करियर की गल आएगी ना तो एक खास पार्ट रहेगा दैट शी वॉज प्रेगनेंट ड्यूरिंग दिस जर्नी और मैं लगता कितने ना कि रुबीना लिए भी बहुत स्पेशल होगा एंड जो तुम अपने बच्चे व्डे होंगे उन्होंने शेयर करोगे दे विल ऑलसो फील प्राउड की है इस कि सारे मदर अपने काम में भी तो सूँ कि प्यार करते हैं सो इधर हर इंसान ना एक राइट टाइम द वेट करता है बहुत बार इंटरव्यूज गलबात करते When are you coming into films? ते तुसी ये कहंदे सीगे right script, right time. So finally right time ते right script आ गई. और ऐसी कहीं ऐसी चीज सी that ये film नू ना हो ही नहीं सकती सी first reason yes कर दो. मतलब इदा होंदा कि जो आपां कुछ सुनदे आ भी दिमाग च कुछ राय नहीं आउंदी होंदा कि done final है. ਹਨਾ ਤੇ ਇਹ ਕਰਨ ਵਾਲਾ ਰੱਬ ਹੁੰਦਾ ਮੈਨੂੰ ਲੱਗਦਾ ਵੀ ਰਾਈਟ ਸਕ੍ਰਿਪਟ ਹੈ ਨਾ ਰਾਈਟ ਟਾਈਮ ਉਹ ਰੱਬ ਨੇ ਕੀਤਾ ਪਤਾ ਨਹੀਂ ਸੀ ਕਿ ਪਹਿਲਾਂ ਇਹ ਆਉਣੀ ਹੈ ਉਹ ਰੱਬ ਨੇ ਲਿਖਿਆ ਸੀ ਕਿ ਹਾਂ ਤੁਹਾਡੇ ਲਈ ਇਹੀ ਸਹੀ ਹੈ ਉਹ ਪਹਿਲਾਂ ਲਿਖਿਆ ਜਾਂਦਾ ਸਾਰਾ ਕੁਝ ਤਾਂ ਸਭ ਸਾਹਮਣੇ ਆਇਆ ਆਪਣੇ ਰਾਈਟ ਔਰ ਅਲੀਸ਼ਾ ਜੀ ਹੁਣ ਆਪਾਂ ਸਾਰਿਆਂ ਨਾਲ ਇੱਕ ਗੇਮ ਖੇਡਦੇ ਹਾਂ ਇਹਨਾਂ ਚਿਟਸ ਦੇ ਵਿੱਚ ਸਾਡੇ ਬਚਪਨ ਦੀਆਂ ਕੁਝ ਯਾਦਾਂ ਨੇ ਜਿਹਦਾ ਮੈਂ ਸਿਰਫ ਵਰਡ ਲਿਖਿਆ ਹੈ ਉਸਦੇ ਨਾਲ ਰਿਲੇਟਡ ਤੁਹਾਡੀ ਕੋਈ ਵੀ ਮੈਮਰੀ ਹੈਗੀ ਹੈ ਤੁਸੀਂ ਸ਼ੇਅਰ ਕਰਨੀ ਹੈ ਫੈਨਸ ਦੇ ਨਾਲ ਠੀਕ ਹੈ ਫਸਟ ਵੀ ਸਟਾਰਟ ਵਿਦ ਇੰਦਰ ਖੋਲਾ ਮੈਨੂੰ ਖੋਲੋ ਖੋਲੋ ਖੁੱਲ ਕੇ ਕੋਈ ਖੂਬਸੂਰਤ ਯਾਦ ਸ਼ਰਾਰਤ ਮੈਮਰੀ ਦਾ ਪਟਾਰਾ ਖੋਲੋ ਹਾਂ ਆਪਣੇ ਭੈਣ ਭਰਾ ਨਾਲ ਕਿਹੜੀ ਐਸੀ ਲੜਾਈ ਹੈਗੀ ਹੈ ਜਿਹੜੀ ਯਾਦ ਹੈ ਜਦੋਂ ਆਪਾਂ ਭੈਣ ਭਰਾ ਇਕੱਠੇ ਹੋਈਏ ਉਹ ਜ਼ਿਕਰ ਹੁੰਦਾ ਹੀ ਹੁੰਦਾ ਸੋ ਅਸੀਂ ਪੁਲਿਸ ਲਾਈਨ 'ਚ ਰਹਿੰਦੇ ਹੁੰਦੇ ਸੀ ਮੈਂ ਛੋਟਾ ਜਿਹਾ ਹੁੰਦਾ ਸੀ ਮਤਲਬ 6ਵੀਂ 7ਵੀਂ 'ਚ ਹੁੰਦਾ ਸੀ ਮੈਂ ਪੁਲਿਸ ਲਾਈਨ 'ਚ ਪੈਦਾ ਹੋਇਆ ਸੀ ਨਾ ਸੋ ਮੇਰੀ ਸਿਸਟਰ ਮੇਰੇ ਤੋਂ ਵੱਡੇ ਨੇ 3 ਸਾਲ ਵੱਡੇ ਨੇ ਅਤੇ ਅਸੀਂ ਨਾ ਵੀਡੀਓ ਗੇਮ ਲੈ ਕੇ ਆਏ ਸੀ ਪਾਪਾ ਉਦੋਂ ਬਲੈਕ ਜੀ ਵੱਡੀ ਵੱਡੀ ਵੀਡੀਓ ਗੇਮ ਹੁੰਦੀ ਸੀ ਨਾ ਅਤੇ ਬੜੇ ਸ਼ੌਂਕ ਨਾਲ ਉਹਨਾਂ ਥੱਲੇ ਰੱਖੀ ਟੀਵੀ ਨਾਲ ਅਟੈਚ ਕੀਤੀ ਉਹ ਇੱਕਦਮ ਨਾ ਕੋਈ ਘਰੇ ਆਇਆ ਪਤਾ ਨਹੀਂ ਸਮਥਿੰਗ ਕੁਛ ਹੋਇਆ ਉਹਨੇ ਇੱਕਦਮ ਛਾਲ ਮਾਰੀ ਬੈੱਡ ਤੋਂ ਬੈੱਡ ਦੇ ਸਾਹਮਣੇ ਲੱਗੀ ਹੋਈ ਸੀ ਉਹਨੇ ਵੀਡੀਓ ਗੇਮ 'ਤੇ ਰੱਖਿਆ ਪੈਰ ਵੀਡੀਓ ਗੇਮ ਤੋੜਤੀ ਅਤੇ ਭੱਜ ਗਈ ਮੈਂ ਵੀ ਪਿੱਛੇ ਭੱਜਿਆ ਉਹਦੇ ਉਹਨੂੰ ਫੜਿਆ ਮਾਰਿਆ ਉਹਦੇ ਅਤੇ ਮੈਂ ਮਾਰਨਾ ਉਹਦੇ ਬੈਕ 'ਤੇ ਸੀ ਅਤੇ ਉਹਨੇ ਮੂੰਹ ਅੱਗੇ ਕੀਤਾ ਉਹਦੇ ਇੱਥੇ ਵੱਜਿਆ ਅਤੇ ਉਹਦੇ ਇੱਥੇ ਵੱਜਿਆ ਉਹਦੇ ਇੱਥੋਂ ਨਾ ਮੈਨੂੰ ਅੱਜ ਵੀ ਯਾਦ ਆ ਉੱਥੇ ਬਲੱਡ ਆ ਗਿਆ ਇੱਦਾਂ ਮੈਂ ਇੱਦਾਂ ਦੇਖਿਆ ਮੰਮੀ ਵੱਲ ਮੈਂ ਭੱਜ ਗਿਆ ਬਾਹਰ ਉਸ ਵਕਤ ਕੁੱਟ ਤੇ ਬੱਗਾ ਪਈ ਹੋਣੀ ਮੈਂ ਕਿਹਾ ਹੁਣ ਕੁੱਟ ਹੈ ਮੈਂ ਤੇਰਾ ਭੱਜ ਲਾ ਸੋ ਇਹ ਫਿਰ ਮੈਂ ਉਹਨੂੰ ਸੌਰੀ ਕਿਹਾ ਫਿਰ ਤਿੰਨ ਚਾਰ ਦਿਨ ਬਾਅਦ ਮੰਨੀ ਮੰਨ ਜਾਂਦੀਆਂ ਨੇ ਇੱਦਾਂ ਚੱਲਦਾ ਹੀ ਹੈ ਮਲਾ ਦਾ ਮੈਨੂੰ ਲੱਗਦਾ ਭੈਣਾਂ ਛੇਤੀ ਮੰਨ ਜਾਂਦੀਆਂ ਨੇ ਭਰਾ ਜ਼ਿਆਦਾ ਆਕੜ ਵਿਖਾ ਦਿੰਦੇ ਮੇਰਾ ਭਰਾ ਵੀ ਕਈ ਵਾਰੀ ਆਕੜ ਠੀਕ ਨਹੀਂ ਬਲਾਉਣਾ ਆਪ ਲਓ ਪਰ ਮੈਨੂੰ ਹੁੰਦਾ ਯਾਰ ਕਰ ਲਓ ਗੱਲ ਮਲਾ ਦਾ ਉਹ ਚੀਜ਼ਾਂ ਯਾਦ ਰਹਿੰਦੀਆਂ ਆਪਾਂ ਨੂੰ ਹਾਂ ਨੈਕਸਟ ਇਜ਼ ਯੋਰ ਜੀ ਸਾਈਕਲ ਹਾਂ तो देखिए आज मैं खुलासा करती हूँ कि मुझे आज तक साइकिल चलानी नहीं आती oh my God. चलो नेक्स्ट फिर, नेक्स्ट बच्चे. नहीं सुनो पर इसका किस्सा अच्छा, तो सुनो अच्छा, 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 अच्छा. तो मैंने बहुत कोशिश की स्केट सीखने की साइकिल सीखने की टू व्हीलर सीखने की तो साइकिल जब मैंने फाइनली आई थिंक मैं थर्ड या फोर्थ स्टैंडर्ड में थी हमारे जो मतलब हम नाहन में पढ़ा करते थे आर्मी स्कूल में तो हमारे जो लैंडलॉर्ड थे उनका बेटा ना उसको मैंने कहा मेरे को साइकिल सिखा लेना So somewhere he had a little crush on me. He's like, हाँ मैं सिखाऊंगा ये बड़ा enthusiastic था हाँ हाँ सिखाते हैं चलो रुबीना चलो हम ना चौड़ा मैदान चलते हैं वहाँ सिखाएंगे मैंने कहा अच्छा चलो चलेंगे तो मैं ऐसा साइकिल पे बैठी मैंने बोला तुमने पकड़ा हुआ है ना साइकिल के था हाँ हाँ पकड़ा हुआ है चलो चला मैंने ऐसे पीछे मुड़ के देखा वो उधर साइड में खड़ा है और मैं जो धड़ाम करके गिरी साइकिल मेरे पैर पे गिरी मेरा पैर स्प्रेन और मैं ऐसे नेक्स्ट डे स्कूल लंगड़ा लंगड़ा के चल रही वो दिन था और आज का दिन है मैंने बोला साइकिल तो मैं सीखूंगी नहीं आई स्वेर मैंने कहा इतना दुख और इतना दर्द होता है इससे अच्छा अपन अपन अपने दो गाड़ी पास से दूर गाड़ी भी नहीं सीखी है इन मामलों मैं बहुत यूजलेस हूँ इन मामलों में या मुझे एक्टिंग आती है प्लेटफॉर्म पे चली होगी हेलो हम अपने शोज में बहुत कुछ कर सकते हैं मैं अपने शो में घुड़सवार बन सकती हूँ झांसी की रानी बन सकती हूँ और ऐसे मस्त मतलब घोड़े में चल रही हूँ और नीचे जो है ट्रॉली हिल रही है और उसको 10 लोग हिला रहे हैं हम सब कर सकते हैं मतलब नहीं आता और अभी सीखने का है कुछ कि अभी इन फ्यूचर में सीख नहीं अब डर बैठ गया है तो अब कुछ नहीं सीखेंगे गाड़ी भी नहीं गाड़ी में तो गिरते ही नहीं है मैंने गाड़ी में जब अपने मतलब मैंने एक्सीडेंट किए हैं तो उसके बाद मैंने टांग के नीचे से कान पकड़े मैंने कहा भगवान प्लीज आज बचा दो
मैं लिटरली ऐसे पुलिस स्टेशन तक पहुंची हूं और मैंने ऐसे हाथ जोड़कर मैंने कहा मैं ड्राइव नहीं करूंगी, आई प्रॉमिस टू माई सेल्फ, आई प्रॉमिस, मतलब लिटरली ड्राइव करना मुझे इतना नापसंद है, मुझे पसीना आता था, मुझे सर दर्द हो जाता था, पर मजबूरी कभी कभी ऐसे होती थी ड्राइवर नहीं आए या उनके घर में कोई इमरजेंसी होगी, तो मतलब मजबूरी में मुझे सीखना पड़ा, पर वो मजबूरी ने ना मुझे पुलिस स्टेशन तक लेकर गई। मैंने कहा ओह माय गॉड, नुकसान किसी का कुछ नहीं हुआ, बट मेरी खुद की बेवकूफियाँ थी, अल्टीमेटली मैंने उसके लिए बहुत नुकसान सहा है। मैंने अपनी गाड़ियों के क्लच प्लेट्स जलाए हैं और तरह तरह की गाड़ियों के क्लच प्लेट्स जलाए हैं। हाँ जी, गाड़ी जैसी पहली बार ऑटोमेटिक चलाई तो सीधी सिग्नल पे जाकर ठोक दी मैंने। मैंने बहुत काम किए हैं, आई एम वेरी प्राउड ऑफ माई सेल्फ, बट आई रियली डोंट वांट टू लर्न दिस। मैं लगता मुंडिया का पहला प्यार ज्यादा ड्राइविंग ही दियो, उन्होंने पसंद है। मैंने ड्राइविंग बहुत पसंद है। अलीशा तो अनु? मैंने भी बहुत पसंद है ड्राइविंग। देखो हमारे पास कितने होनहार लोग हैं। नहीं, ड्राइविंग तो पसंद है, स्कूटी वाली। तू सी क्या थे? साड़ा शूट सी ना, स्कूटी ते होना सी। इन्हें खेतना जी वाड़ती स्कूटी। वो कह रही है ड्राइविंग। मैं क्या लै भाई अज गए। प्रॉपर इन्हें रेस दी नहीं, छड़ी नहीं। पर इन्हें बचा लिया। ये स्ट्रॉन्ग सी, लंबी सी। नहीं, उस गाने के लिए मुझे भी पूछा था आपको स्कूटी चलानी आती है। मैंने कहा भैया किसी को एक्सीडेंट करवाना होगा तो बिठाना मेरे पीछे। नहीं सीरियसली, ऑफ कैमरा उन्होंने पता ना कितना औका सीखा। मतलब तुझे कभी टू व्हीलर नहीं चलाया सी पहला? बट दैट्स गॉड, ने बहुत चलाई। सीरियसली, तब तो तुमने बहुत बढ़िया काम किया यार। मेरे को भी हां, क्योंकि मुझसे पूछा सेम आई थिंक गाने के लिए कर रहे थे ना, तो मुझसे पूछा स्कूटी चलानी आती है, तो मुझे लगा अगर रिक्वायरमेंट होगा तो मैं मना कैसे करूं। मैंने कहा चलानी तो आती नहीं। मैंने कहा देख लो कौन पीछे बैठने वाला है। कहते नहीं, इंदर के साथ बैठना है और हम गाड़ी में फॉलो करेंगे। मैंने कहा नहीं भैया, एक्टर का चेहरा रहने दो, हम दोनों को हमारे चेहरे आगे फिल्म कंप्लीट करनी है। मैंने कहा मत करवाओ। इंदर ने उस दिन क्या है, एक गल सच है, कुड़ियों ने नहीं चलाने आती। तो नहीं, अच्छा हुआ कि मतलब डायरेक्टर और नहीं, सुनो अच्छा हुआ डायरेक्टर ने नहीं बताया इंदर को, नहीं तो इंदर डर जाता, बोलता कहां फंसा दिया हमको। चलो थोड़ी टर्न। ओके, फाइट विद स्कूल टीचर। किसी टीचर ना कोई ना पसंद हो वे टीचर। अमेरिका पढ़ी है। हां, उठे तो उठे लड़दी ही नहीं होनी टीचर। उठे अंग्रेजी टीचर ना सी। हां, बोरियां सी होंदी सी, पर उठे तो लड़ाईयां नहीं होंदी सी टीचर दे नाल। उना दी बुराईयां होंदी सी उना दी पीठ पीछे। नहीं, वो तो इथे भी होंदी है। हां, पर फाइट ते मैनू नहीं लगदा कोई सी। ਸਾਡੀਆਂ ਤੇ ਵਾਧੂ ਹੁੰਦੀਆਂ ਸੀ। ਫਾਈਟ ਕਿਦਾਂ ਨਹੀਂ ਹੁੰਦੀ ਹੈ ਟੀਚਰ ਦੇ ਨਾਲ? ਟੀਚਰ ਕੁੱਟੂਗੀ ਫਾਈਟ ਕਿਥੋਂ? ਮੁਰਗਾ ਬਣਾ ਦਿੰਦੀ ਹੈ। ਮੁੰਡੇ ਨੂੰ ਮੁਰਗਾ ਬਣਾ ਦਿੰਦੀ ਹੈ ਪਨਿਸ਼ਮੈਂਟ। ਅੱਛਾ ਅੱਛਾ, ਨਹੀਂ ਉਦਾਂ ਤਾਂ ਨਹੀਂ ਹੁੰਦੀ। ਰਫੀਕ ਹੋਲਾ ਮੈਂ। ਹਾਂ, ਬਸ ਲਾਸਟ। ਓਕੇ, ਨਾਨੀ ਹਾਊਸ ਇਨ ਸਕੂਲ ਡੇਜ਼। ਵਾਧੂ ਅਸੀਂ ਸਕੂਲ ਡੇਜ਼ ਨਾਨੀ ਹਾਊਸ ਹੀ। ਹੌਲੀਡੇਜ਼ ਸਾਰੇ ਸੀਗੇ, ਪਰ ਸਾਡੇ ਪਿੰਡ ਮੇਲਾ ਲੱਗਦਾ। ਸਗਰਮੀ ਸਾਡੇ ਪਿੰਡ ਮੇਲਾ ਲੱਗਦਾ, ਸਾਡੀ ਮੰਮੀ ਸਾਨੂੰ ਬੱਸ ਚੜਾ ਕੇ ਲੈ ਜਾਂਦੀ ਸੀ ਪਿੰਡ। ਅੱਛਾ, ਬਸ ਉੱਥੇ ਰਹਿੰਦੇ ਸੀ ਅਸੀਂ। ਸਾਡੇ ਨਾਨਕੇ ਮੇਰੇ ਘਰ ਤੋਂ ਹਾਫ ਐਨ ਆਰ ਸੀ। ਓਕੇ, ਫਿਰ ਕਿੰਨਾ ਸਾਲ ਜਪਾ ਮੇਲਾ? नानी हाउस मुझे लगता है सभी का फेवरेट हुआ करता है ना। सभी का फेवरेट, जहाँ मतलब जैसी छुट्टी मिले स्कूल की छुट्टी, नानी हाउस। एक्चुअली साडी रिश्तेदारी में बस होंदी, सानू टिकट भी लेंदे सी। एक पूरा हफ्ता बताते थे नानी के घर। बस जब विंटर ब्रेक ऐसे कुछ आता था हमारा, समर वेकेशन जो आती है, नानी के घर ही स्लीप ओवर सारे कजिन्स के साथ। वो जेड़ा होंदा ना नानके जाके सारे दा कट्ठा बैठना खाना, वो आज मन लगदा आज कितने ना कितने से वो चीज मिस कर रहे हैं। बहुत मिस करते हैं। हमारी तो मतलब सब जैसे कजिन्स बड़े हो गए, सब अपनी लाइफ में आगे आगे निकल गए, तो वो टाइम जो है ना, एक्चुअली अगर अब याद करते हैं तो ऐसा लगता है वो टाइम बहुत अच्छा था। जीवा इदा विदा कट्ठे सारे नानी हाउस जाया करेंगे। आपको तो सब अपडेट है। अरे वाह, सारे तो व्लॉगिंग करते हो। और सबके मिलके देखते हैं। आप अभी ज्योतिका के देख लिया, अब रूबीना का, अब रोहिणी का देखते हैं। गुड गुड, आई लाइक इट। थैंक यू। होली कल है। होली, yes, तो आप सबको होली की भी बधाई हो। आप सभी को भी। इस बार हमारी इधा, जीवा और अभिनव की पहली होली है, तो मैं तो बहुत ज़्यादा एक्साइटेड हूँ। पर होली के साथ जो मेमोरीज हैं वो है स्कूल टाइम में, स्पेशली इन शिमला, एक फेज़ ऐसा था कि मतलब सब ना वो नील नहीं होता उजाला वाला नील, उसके साथ ना मतलब घर घर जाकर सबको रंगते थे। आई रिमेम्बर मैं उस चीज से इतनी हाँ, और मैं ना इतना, एक टाइम ऐसा आ गया था मुझे इतना डर लगता था होली खेलने से ना, मैं बाहर ही नहीं जाती थी। और मैंने घर पे ना मेरे पापा से ना सब मतलब दूर दूर तक, दूर दराज तक सब डरते थे पापा से।
तो मैंने पापा को बोला, मैंने कहा पापा इस साल ना मुझे पता चला है कि फिर से ये लड़के आएंगे, मोहल्ले के लड़के इकट्ठे हो जाते हैं ना और वो रगड़ रगड़ के कलर लगाते हैं ताकि वो निकले ना। मैंने कहा पापा प्लीज़ अगर वो पूछे ना कि रुबीना अंदर है तो मना कर देना। आए, नॉकिंग किया, पापा ऐसे खड़े हुए, बोलते सॉरी अंकल हम दूसरे घर जा रहे हैं। उन्होंने पूछा भी नहीं, पापा की शक्ल देखे सॉरी अंकल हम। तो मेरे लिए थोड़ा होली वाला स्कूल टाइम का फेज इतना रंगीन नहीं था। तो इस बार होली कहाँ मनाई जा रही है, यहाँ पे कि मुंबई? कल सुबह सुबह पहली फ्लाइट से मुंबई जाऊंगी अपनी बेटियों के साथ, पहली होली मनाऊंगी। क्या बात, क्या बात। सो तो अड्डी वारी जी, स्कूल लंच बॉक्स। अपने लंच बॉक्स मेरी टीचर पंजाबी सी, बट जेडे सारे स्टूडेंट कोड़े काले मैक्सिकन जो भी होंगे सारे एक ही स्कूल पढ़ते सी, उत्थे बहुत डाइवर्सिटी हैगी है। ਅਤੇ ਉਹ ਜਿੱਦਾਂ ਕੜੀ ਚਾਵਲ ਹੁੰਦੇ ਆ ਨਾ, ਇੰਨੀ ਸਮੈਲ ਆਉਂਦੀ ਹੈ ਕਰੀ ਦੀ, ਇਹ ਉਹ ਸਾਰੇ ਮੇਰੇ ਉੱਤੇ ਇੰਨਾ ਪਿਕ ਔਨ ਕਰਦੇ ਸੀ, ਅਤੇ ਮੈਂ ਘਰੇ ਆ ਕੇ ਮੰਮਾ ਨੂੰ ਕਹਿੰਦੀ ਸੀ ਪਲੀਜ਼ ਮੇਰੇ ਲੰਚ ਬਾਕਸ ਮੈਂ ਤਾਂ ਕੋਈ ਤਾਂ ਸੈਂਡਵਿਚ ਕੁਛ ਡਾਲ ਦਿਓ ਯਾਰ, ਇਨਸੇ ਬਹੁਤ ਬਹੁਤ ਬਦਬੂ ਆਉਂਦੀ ਹੈ ਸਾਰੇ ਮੇਰੇ ਫਰੈਂਡ ਬੋਲਦੇ। ਅਤੇ ਮੇਰੀ ਇੱਕ ਵਾਰੀ ਪੰਜਾਬੀ ਟੀਚਰ ਆਈ ਅਤੇ ਉਹ ਕਹਿੰਦੀ ਕੀ ਖਾ ਰਹੀ ਹੈ ਤੂੰ, ਮੈਂ ਕਿਹਾ ਮੈਂ ਕੜੀ ਚਾਵਲ ਖਾ ਰਹੀ ਹਾਂ, ਕਹਿੰਦੀ ਇਹੀ ਇਹੀ ਲੈ ਕੇ ਆਇਆ ਕਰ, ਕੋਈ ਹੋਰ ਨਹੀਂ ਲੈ ਕੇ ਆਉਂਦਾ, ਤੂੰ ਜਿੱਦਾਂ ਲੈ ਕੇ ਆਉਂਦੀ ਹੈ ਡਿਫਰੈਂਟ ਹੈਗਾ, ਰਾਈਟ, ਤੂੰ ਯੂ ਸ਼ੁੱਡ ਓਨ ਇਟ, ਇੱਦਾਂ ਦਾ ਉਹਨਾਂ ਨੇ ਮੈਨੂੰ ਕਿਹਾ ਸੀ। ਅਤੇ ਉਸ ਤੋਂ ਬਾਅਦ ਮੈਨੂੰ ਥੋੜ੍ਹਾ ਜਿਹਾ ਹੋਇਆ ਲਾਈਕ ਹਾਂ ਚੱਲਦਾ ਹੈ। ਸਾਡੇ ਲਈ ਤਾਂ ਅੰਬ ਦਾ ਅਚਾਰ ਅਤੇ ਪਰੌਂਠੀਆਂ ਜੰਨਤ ਹੁੰਦੀ ਸੀਗੀ ਸਾਡੇ ਸਕੂਲ ਟਿਫਿਨ 'ਚ। ਬਸ ਤੂੰ ਸਕੂਲ ਕਾ ਲੰਚ ਕੀ ਐਸੀ ਮੈਮਰੀਜ਼ ਹੈ, ਮੈਂ ਆਪਣਾ ਲੰਚ ਨਹੀਂ ਖਾਤੀ ਤੀ, ਮੈਂ ਤਾਂ ਦੋਸਤੋਂ ਕਾ ਜਾ ਕੇ ਲੰਚ ਖਾਤੀ ਤੀ, ਔਰ ਦੂਸਰਾ ਖਾਣਾ ਬੜਾ ਅੱਛਾ ਲੱਗਦਾ, ਦੂਸਰਾ ਖਾਣਾ ਬੜਾ ਅੱਛਾ ਲੱਗਦਾ ਹੈ। ਸਹੀ ਹੈ, ਐਕਸਚੇਂਜ ਕਰ ਦਿੰਦੇ ਹਾਂ ਡੱਬੇ, ਆਪ ਮੇਰਾ ਖਾ ਲਓ ਮੈਂ ਆਪਕਾ ਖਾ ਲੈਤੀ ਹੂੰ ਐਕਚੁਅਲੀ। ਸੋ ਫਾਈਨਲੀ ਬੈਕ ਟੂ ਚਲਪਤ ਚਲੀਏ, ਨਾਓ ਫਿਲਮ ਇਜ਼ ਰਿਲੀਜ਼ਿੰਗ ਸੂਨ, 5 April ਨੇੜੇ ਆ ਰਹੀ ਹੈ। ਸੋ ਰੁਬੀਨਾ, ਲਾਈਕ ਜਦੋਂ ਫਿਲਮ ਰਿਲੀਜ਼ ਹੋਏਗੀ ਕੀ ਐਕਸਪੈਕਟੇਸ਼ਨਸ ਤੁਸੀਂ ਲੈ ਰਹੇ ਹੋ ਫੈਨਸ ਤੋਂ ਕਿ ਯੈਸ ਪੰਜਾਬੀ ਫਿਲਮ ਆ ਰਹੀ ਹੈ ਐਂਡ ਪੰਜਾਬੀ ਆਡੀਅੰਸ ਦੇ ਨਾਲ ਨਾਲ ਪੰਜਾਬੀ ਇੰਡਸਟਰੀ ਵਾਲੇ ਵੀ ਤੁਹਾਡਾ ਵੈਲਕਮ ਕਰ ਰਹੇ ਨੇ? ਓਨੈਸਟਲੀ ਕਹੂੰ ਤਾਂ ਜ਼ੀਰੋ ਐਕਸਪੈਕਟੇਸ਼ਨਸ ਹੈ, ਕਿਉਂਕਿ ਮੈਂ ਕੋਈ ਵੀ ਐਕਸਪੈਕਟੇਸ਼ਨਸ ਬੰਨ੍ਹਣਾ ਨਹੀਂ ਚਾਹਤੀ ਹੂੰ। ਮੈਨੇ ਆਪਣਾ 100% ਦੇ ਦਿਆ, ਆਪਣਾ ਖੂਨ ਪਸੀਨਾ, ਯਹਾਂ ਤੱਕ ਕਿ ਆਪਣੀ ਬੇਟੀਓ ਕਾ ਸਾਥ ਵੀ ਦੇ ਦਿਆ ਹੈ, ਬਸ ਅਬ ਉੱਪਰ ਵਾਲੇ ਕੀ ਮਿਹਰ ਹੋ ਔਰ ਆਡੀਅੰਸ ਕਾ ਪਿਆਰ ਹੋ, ਹਮ ਦੇਖਣਾ ਚਾਹਤੇ ਹੈ ਕਿ ਹਮਨੇ ਕਿਤਨੀ ਮਿਹਨਤ ਕੀ ਹੈ, ਉਸ ਮਿਹਨਤ ਕੋ ਕਿਆ ਆਗਾਜ਼ ਔਰ ਰੰਗ ਦੇਤੇ ਹੈ ਵੋ ਹਮਾਰੀ ਆਡੀਅੰਸ ਦੇਗੀ। ਦੈਟਸ ਇਟ। ਕਿਆ ਬਾਤ। ਤੇ ਇੰਦਰ ਫਿਰ ਚਲਪਤ ਚਲੀਏ, ਕਿੱਥੇ ਲੈ ਕੇ ਜਾਣਾ ਸਾਰੇ ਨੂੰ? ਜੀ, ਸੋ ਸਾਰੇ ਜਣੇ ਥੀਏਟਰ 'ਚ ਜਾਇਓ 5 ਤਰੀਕ ਨੂੰ, ਚਲਪਤ ਚਲੀਏ ਆ ਰਹੀ ਹੈ, ਸਾਰੇ ਨੇ ਕਹਿਤਾ, ਤੁਸੀਂ ਵੇਖਿਓ ਆਪਣੀਆਂ ਫੈਮਿਲੀਜ਼ ਨਾਲ ਜਾਇਓ, ਬੱਚੇ ਨਾਲ, ਜੇ ਕੋਈ ਤੁਹਾਡਾ ਦੋਸਤ ਵੀ ਮਿਲਦਾ ਕੋਈ ਉਹ ਵੀ ਮਿਲਦਾ, ਉਹਨੂੰ ਵੀ ਲੈ ਜਾਇਓ ਨਾਲ, ਸਾਰੇ ਜਣੇ ਵੇਖਣ ਜਾਇਓ। ਰਾਈਟ। ਤੇ ਮੈਂ ਲਾਸਟ ਦੇ ਵਿੱਚ ਇੱਕ ਜ਼ਰੂਰ ਸਵਾਲ ਪੁੱਛਣਾ ਚਾਹਾਂਗੀ ਦੈਟ ਰੁਬੀਨਾ, ਯੂ ਹੈਵ ਡਨ ਸੋ ਮੱਚ ਵਰਕ ਇਨ ਬਾਲੀਵੁੱਡ, ਹੈ ਨਾ, ਪੰਜਾਬੀ ਨਿੱਘਾ ਸਵਾਗਤ ਕਰਦੇ ਆ, ਅਸੀਂ ਹਮੇਸ਼ਾ ਬੋਲਦੇ ਹਾਂ ਤੁਹਾਡਾ ਨਿੱਘਾ ਸਵਾਗਤ ਹੈ, ਇਹ ਜਦੋਂ ਵੈਲਕਮ ਪੰਜਾਬੀ ਇੰਡਸਟਰੀ ਦੇ ਵਿੱਚ ਹੋਇਆ, ਇਸ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ? ਮੈਨੂੰ ਐਸਾ ਲੱਗਦਾ ਹੈ ਮੈਂ ਆਪਣੇ, ਸਾਨੂੰ ਤਾਂ ਇਦਾਂ ਲੱਗ ਰਿਹਾ ਸਾਡੀ ਨੂੰਹ ਵਾਪਸ ਆ ਗਈ। ਮੈਂ ਵਹੀ ਬੋਲਣ ਵਾਲੀ ਸੀ, ਐਸਾ ਲੱਗ ਰਿਹਾ ਹੈ ਕਿ ਮੈਂ ਆਪਣੇ ਦੂਸਰੇ ਘਰ ਆਈ ਹੂੰ, ਔਰ ਬਿਲਕੁਲ ਵੀ ਮੁਝੇ ਪਰਾਇਆ ਫੀਲ ਨਹੀਂ ਕਰਵਾਇਆ ਹੈ, ਯਹਾਂ ਪਰ ਖੁੱਲੀ ਬਾਹਾਂ ਸੇ ਸਭ ਨੇ ਮੇਰਾ ਸਵਾਗਤ ਕੀਆ ਹੈ, ਔਰ ਮੈਂ ਆਪਣੀ ਤਰਫ ਸੇ ਪੂਰੀ ਕੋਸ਼ਿਸ਼ ਕਰੂੰਗੀ ਕਿ ਜਿਤਨਾ ਪਿਆਰ ਔਰ ਇੱਜ਼ਤ ਮੁਝੇ ਪੰਜਾਬੀ ਇੰਡਸਟਰੀ ਨੇ ਦਿਆ ਹੈ, ਮੈਂ ਉਸ ਪਰ ਖਰੀ ਉਤਰੂੰ ਔਰ ਆਗੇ ਵੀ ਕੰਮ ਕਰਤੀ ਰਹੂੰ, ਔਰ ਆਗੇ ਵੀ ਆਪਣੇ ਪੰਜਾਬੀ ਫੈਮਿਲੀ ਸੇ ਜੁੜੀ ਰਹੂੰ, ਔਰ ਉਹਨੇ ਆਪਣੀ ਨਵੇਂ ਨਵੇਂ ਪ੍ਰੋਜੈਕਟਸ ਕੇ ਸਾਥ ਉਹਨੇ ਐਂਟਰਟੇਨ ਕਰਤੀ। ਬਿਲਕੁਲ। ਤੇ ਜਾਣ ਤੋਂ ਪਹਿਲਾਂ ਇੱਕ ਗਾਣਾ ਜ਼ਰੂਰ ਹੋ ਜਾਏ, ਗਾਏਗੀ ਰੁਬੀਨਾ? ਮੈਂ ਹੁਣੇ ਕਰ ਲੱਗਾ ਜੀ, ਪਰਛਾਵਾਂ ਤੁਹਾਡੇ ਨਾਲ ਉਵੇਂ ਨਾਲ ਚੱਲਿਆ ਕਰੂੰ, ਹੋ ਜਿਵੇਂ ਜਿਵੇਂ ਰਹਿੰਦਾ ਪਰਛਾਵਾਂ ਤੁਹਾਡੇ ਨਾਲ ਉਵੇਂ ਨਾਲ ਚੱਲਿਆ ਕਰੂੰ। ਕਿਆ ਬਾਤ। ਤੇ ਮੈਨੂੰ ਤੇ ਸੀਗਾ ਤੁਸੀਂ ਸ਼ਾਹਰੁਖ ਖਾਨ ਸੁਣਾਓਗੇ। ਓਕੇ ਪਲੀਜ਼, ਯੈਸ, ਔਰ ਇਤਨਾ ਪਿਆਰਾ ਗਾਣਾ ਹੈ, ਇਤਨਾ ਪਿਆਰਾ ਗਾਣਾ ਹੈ। ਸਾਊਦੀ ਵੀ ਹੁਕ ਲਾਈਨ ਗਾਦਾ ਨਾ ਮੈਂ ਗਾਣਾ, ਹਾਂ, ਵੇ ਸਾਨੂੰ ਕੁਝ ਵੀ ਸਮਝਦਾ ਨਹੀਂ ਤੂੰ ਐਡਾ ਕਿਹੜਾ ਸ਼ਾਹਰੁਖ ਖਾਨ ਹੈ, ਵੇ ਸਾਨੂੰ ਕੁਝ ਵੀ ਸਮਝਦਾ ਨਹੀਂ ਤੂੰ ਐਡਾ ਕਿਹੜਾ ਸ਼ਾਹਰੁਖ ਖਾਨ ਹੈ, ਤੂੰ ਐਡਾ ਕਿਹੜਾ ਸ਼ਾਹਰੁਖ ਖਾਨ ਹੈ। ਆਏ, ਵਾਟ ਮੈਮਰੀਜ਼ ਯਾਰ, ਬੜਾ ਮਜ਼ਾ ਆਇਆ ਥਾ ਹਮਨੇ ਵੋ ਸ਼ੂਟ ਜਬ ਕੀਆ ਥਾ ਯਾਰ। ਤੁਹਾਡਾ ਫੋਨ ਆ ਰਿਹਾ ਹੈਗਾ, ਜਾਂਦੇ ਜਾਂਦੇ ਤੁਸੀਂ ਵੀ ਕਹਿ ਦਿਓ।
नैना मैं प्रमोशन में हूँ, 5 मिनट वेट करो ये ब्लॉग में एंड कर लेना। सो जानते जानते अनीशा तुसी की कहना चाहोगे कि यस आई एम कमिंग फॉर द फर्स्ट टाइम। बस यही कह देता मेरे लिए ते तुसी सारे जा रहे हो चल पचे जी नु देखियो सानू सपोर्ट करियो और सानू भी दसो कि लगी मूवी चल पच चलिए और कौन किन्नु बजा रहा है ये देखना बहुत एक्साइटेड है। ए किदे नाल भज रहे ने किदे नाल भज रहे ने टाइम दसूगा। हां टाइम दसूगा और ते रोक के बैठे से लीडर बने बैठे सीगे कि मैं भजन नहीं देनी कोई घोड़ी ते किन्नु काट के रह गए ने देख ली हो जो तैयार 5 अप्रैल नु आ रही है जल्दी मुड़ के हाजिर होने तुहाडे सारे दे नाल तद तक लई तुहाडा ते साडा रब रखा सत श्री अकाल। थैंक यू जी।